बहुत हनेरा हो गया, सौन का हो गया टाइम। पानी का फ्लो बहुत तेज़ है, मेरी वैन ने रोड़ के ले आनी। जे मैं थोड़ा गांह गया मैं गोडियां तक है पानी। बहुत वधिया दिन रहा तो ठीक है जी। गुड नाइट सारिਆਂ ਨੂੰ। ਹਨੇਰਾ होने तो पहला आप कोई जगह लभीए जिथे आप रहना। वो अपनी खलोती है वैन। ओह नो, पै गया पंगा। The river is overflow, नहर ओवरफ्लो हुई है, वैन लंघनी नहीं है। And it's too risky, जे मैं कड्डी तो बहुत रिस्क है, पानी ज़्यादा वा। Oh, I'm still confused. Should I take a risk or not? मैं रिस्क लेना चाहिए नहीं? पानी it's look like I don't know, I'm confused. मैनू पानी थोड़ा भी लगता वा, ज़्यादा भी लगता वा। I think I can make it, but मैनू लगता I'm confused, very confused. Should I try or not? Just wait. I should walk in the water. तुर के तो जाइए एक पासे नू। जे मेरे पैर उखड़ गए ना, मैं डिग सकता। पानी का फ्लो बहुत तेज़ है, मेरी वैन ने रोड़ के ले आनी। जे मैं थोड़ा गांह गया मैं गोडियां तक है पानी। ये पहुंच गए। ओ इत्थे बहुत ज़्यादा तेज़ है पानी। पर वैन नहीं लंघनी इत्थों दी। हफ्ता के पहला न्यूजीलैंड दे विच साइक्लोन आया ही। इत्थों तक पानी आया ही, बल्ले। इत्थों अगे जंगल ही शुरू हो जाता वा। That's alright, बट मेरा माइक ऑन है। साइड नूं तुरीए ना फिर नहीं मैनूं ज़्यादा महसूस होंदा झटका। जे मैं सीधा तुरां फिर लत्तां निकलदियां मेरियां थल्लों। पानी का फ्लो बहुत तेज़ है। जे मैं डिग पाना पानी ने मैनूं धक्के ले जाना। तुहानूं पता इंडिया च
ਕਹਿੰਦੇ ਹੁੰਦੀ ਇੱਕ ਅਫਵਾਹ ਹੈ ਇੰਡੀਅਨ ਕਮਿਊਨਿਟੀ ਦੇ ਵਿੱਚ ਕਿ ਪਾਣੀ ਨਾ ਬੰਦੇ ਨੂੰ ਖਿੱਚਦਾ ਵਾ। ਪਾਣੀ ਬੰਦੇ ਨੂੰ ਨਾ ਆਪਣੇ ਨਾਲ ਖਿੱਚਦਾ ਵਾ ਜੇ ਤੁਸੀਂ ਸਮੁੰਦਰ ਦੇ ਕੰਢੇ ਖਲੋਗੇ ਜਾਂ ਕਿਤੇ ਵੀ। ਤੇ ਕਈ ਵਾਰ ਮੈਨੂੰ ਇੱਦਾਂ ਲੱਗਦਾ, ਹੁਣ ਆਉਣ ਲੱਗਿਆ ਮੈਨੂੰ ਐਂ ਲੱਗਾ ਜਿੱਦਾਂ ਤੇ ਗਰਮੀ ਵੀ ਬਹੁਤ ਆ। ਮੂੰਹ ਤੇ ਧੋ ਲਈਏ, ਬਹੁਤ ਠੰਡਾ ਪਾਣੀ ਹੈ। ਇੱਥੇ ਫੀਲਿੰਗ ਆਉਂਦੀ ਆ ਹਿਮਾਚਲ ਵਾਲੀ। ਓਹ ਬਹੁਤ ਠੰਡਾ ਪਾਣੀ। ਹਿਮਾਚਲ ਦੀ ਫੀਲਿੰਗ ਆਉਂਦੀ ਹੈ। ਹਿਮਾਚਲ, ਜੰਮੂ ਕਸ਼ਮੀਰ, ਪਹਾੜ, greenery. Nah, I don't want to try. Yeah, I'm gonna ask my heart. Nah, my heart say nah, don't try. It's too risky. It's too risky. Nah, I'm not gonna try. ਆਪਾਂ ਜਾਂਦੇ ਆ ਕਿਤੇ ਹੋਰ। Oh yeah, I didn't tell you the name of the river. ਇਹ ਨਹਿਰ ਦਾ ਨਾਮ ਹੈਗਾ ਵਾ Kauaeranga River. Maybe I'm wrong. I can't pronounce Maori word. Maori word ਥੋੜੇ ਜਿਹੇ ਔਖੇ ਹੁੰਦੇ। Oh, it's too bright. Maori word ਥੋੜੇ ਜਿਹੇ ਔਖੇ ਆ ਬੋਲਣੇ। You can see on the screen. ਇਹਦਾ ਨਾਮ ਹੈਗਾ ਵਾ Kauaeranga River. Beautiful. It's behind the Thames. ਸੋ ਆਪਾਂ ਨੂੰ ਹੁਣ ਜਾਣਾ ਚਾਹੀਦਾ ਕਿਤੇ ਹੋਰ, ਕਿਉਂਕਿ 4 ਵੱਜ ਗਏ ਆ। ਹਨੇਰਾ ਹੋਣ ਤੋਂ ਪਹਿਲਾਂ ਆਪਾਂ ਕੋਈ ਜਗ੍ਹਾ ਲੱਭੀਏ ਜਿੱਥੇ ਆਪਾਂ ਰਹਿਣਾ। ਉਹ ਆਪਣੀ ਖਲੋਤੀ ਹੈ ਵੈਨ। ਅੱਜ ਮੇਰਾ ਪਲਾਨ ਤੇ ਉਧਰ ਹੀ ਉਹ ਜਿਹੜਾ ਕੈਂਪਿੰਗ ਸਾਈਟ ਜਿੱਥੇ ਪਾਣੀ ਉਹ ਪੁਲ ਦੇ ਉੱਤੋਂ ਦੀ ਪਾਣੀ ਜਾ ਰਿਹਾ, ਪਲਾਨ ਮੇਰਾ ਉੱਥੇ ਹੀ ਰਾਤ ਰਹਿਣ ਦਾ। ਉਹ ਕੈਂਪਿੰਗ ਸਾਈਟ ਬਹੁਤ ਵਧੀਆ, ਉਹ ਰਿਵਰ ਦੇ ਬਿਲਕੁਲ ਨਾਲ ਆ। ਤੇ ਬਟ ਨਿਊਜ਼ੀਲੈਂਡ ਦੇ ਵਿੱਚ ਸਾਈਕਲੋਨ ਆਇਆ ਸੀ, ਗੈਬਰੀਅਲ ਸਾਈਕਲੋਨ, ਬਹੁਤ ਤਬਾਹੀ ਕੀਤੀ ਨਿਊਜ਼ੀਲੈਂਡ ਦੇ ਵਿੱਚ ਉਹਨੇ। ਉਸ ਕਰਕੇ ਨਹਿਰਾਂ ਦਾ ਸਾਰਾ ਲੈਵਲ ਜਿਹੜਾ ਪਾਣੀ ਦਾ ਵਧਿਆ ਹੋਇਆ ਵਾ। ਤੇ ਉਹ ਪਾਣੀ ਜਿਹੜਾ ਸੀ ਉਹ ਰਾਹ ਦੇ ਉੱਤੋਂ ਦੀ ਜਾ ਰਿਹਾ ਸੀ। ਤੇ ਆਪਣੀ ਵੈਨ, ਤੁਹਾਨੂੰ ਪਤਾ ਵੈਨ ਛੋਟੀ ਆ ਤੇ 2 ਵੀਲ ਡਰਾਈਵ ਆ ਤੇ ਰਿਸਕ ਹੀ ਜ਼ਿਆਦਾ, ਇਸ ਕਰਕੇ ਮੈਂ ਉੱਥੇ ਗਿਆ ਨਹੀਂ ਅੱਜ। ਤੇ ਆਪਾਂ ਅੱਜ ਇੱਥੇ ਆ। ਫਿਰ ਆ ਵੀ ਬਹੁਤ ਸੋਹਣੀ ਲੋਕੇਸ਼ਨ ਆ। ਸਭ ਤੋਂ ਬੈਸਟ ਮੇਰਾ ਨਿਊਜ਼ੀਲੈਂਡ ਦੇ ਵਿੱਚ, ਮੈਂ ਬਹੁਤ ਜਗ੍ਹਾ 'ਤੇ ਘੁੰਮਣ ਗਿਆ ਬਟ ਕੋਰੋਮੰਡਲ ਏਰੀਆ ਸਭ ਤੋਂ ਸੋਹਣਾ ਵਾ। ਸਭ ਤੋਂ ਸੋਹਣਾ ਮੀਨਸ ਮੈਨੂੰ ਪਤਾ ਨਹੀਂ ਕਿਉਂ ਸੇਫ ਲੱਗਦਾ ਇਹ ਜ਼ਿਆਦਾ। ਮੈਂ ਵਾਰ-ਵਾਰ ਹਮੇਸ਼ਾ ਕਹਿੰਦਾ ਕਿ ਜਿਹੜੇ ਵੀ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਆ ਮੇਰੇ ਵੀਰ ਭਰਾ, ਪੰਜਾਬੀ ਭੈਣਾਂ ਭਰਾ, ਘੁੰਮਣ ਜ਼ਰੂਰ ਜਾਇਆ ਕਰੋ। ਮੈਂ ਬਹੁਤ ਕੈਂਪਿੰਗ ਸਾਈਟ 'ਤੇ ਜਾਂਦਾ ਵਾਂ, ਮੈਨੂੰ ਬਹੁਤ ਇੰਡੀਅਨ ਮਿਲਦੇ ਨਹੀਂ, ਬਹੁਤ ਕਿਤੇ ਮੈਂ ਬਹੁਤ ਥੋੜ੍ਹੇ, ਉਹ ਵੀ ਸਾਊਥ ਇੰਡੀਅਨ ਮਿਲਦੇ ਆ, ਆਪਣੇ ਪੰਜਾਬੀ ਦੇ ਬਹੁਤ ਘੱਟ ਆ। ਮੈਂ ਹਮੇਸ਼ਾ ਜਦੋਂ ਕੈਂਪ ਸਾਈਟ 'ਤੇ ਜਾਂਦਾ ਵਾਂ, ਰਾਤ ਰਹਿੰਦਾ ਕਿਤੇ, ਮੈਂ ਵੇਖਦਾ ਕਿਤੇ ਪੰਜਾਬੀ ਆਪਣੇ ਵੀਰ ਭਰਾ ਦੇਖਣ, ਪਰ ਨਾ ਮੋਸਟਲੀ ਗੋਰੇ ਹੀ ਹੁੰਦੇ ਆ। ਤੇ ਜਾਂ ਕਿਤੇ ਇੰਡੀਅਨ ਹੋਵੇ ਤੇ ਉਹ ਵੀ ਸਾਊਥ ਇੰਡੀਅਨ, ਉਹ ਵੀ ਬਹੁਤ ਘੱਟ, ਕਿਤੇ 1-2% ਚਾਂਸ ਆ। ਆਪਣੀ ਕਮਿਊਨਿਟੀ ਦੇ ਵਿੱਚ ਇੰਨਾ ਘੁੰਮਣ ਫਿਰਨ ਦਾ ਅਜੇ ਹੈ ਨਹੀਂ ਆ ਇੰਨਾ ਕਰੇਜ਼, ਕਿਉਂਕਿ ਆਪਾਂ ਕੰਮ ਜ਼ਿਆਦਾ ਕਰਦੇ ਹਾਂ। ਮੁੰਡੇ ਆਪਣੇ ਵੀਰ ਭਰਾ ਥੋੜ੍ਹੀ ਮਿਹਨਤ ਜ਼ਿਆਦਾ ਕਰਦੇ ਆ। ਚਲੋ ਕੋਈ ਨਹੀਂ, ਬਟ ਮੇਰੀ ਐਡਵਾਈਸ ਉਹੀ ਹੈ ਕਿ ਘੁੰਮਿਆ ਫਿਰਿਆ ਕਰੋ ਯਾਰ। ਮਦਰ ਅਰਥ ਬਹੁਤ ਸੋਹਣੀ ਆ, ਆਪਣੀ ਧਰਤੀ ਜਿਹੜੀ ਆ ਬਹੁਤ ਸੋਹਣੀ ਆ। ਸੂਰਜ ਬਸ ਡੁੱਬਣ ਵਾਲਾ, ਸਨਸੈਟ ਹੋਣ ਵਾਲਾ, ਤੁਹਾਨੂੰ ਮੈਂ ਦਿਖਾਉਣਾ।
ਤੇ ਸੂਰਜ ਢਲ ਗਿਆ ਵਾ। ਇਟਸ ਡਾਰਕ ਨਾ। ਮੈਂ ਬਹੁਤ ਛੇਤੀ ਸੌਂ ਜਾਂਦਾ, 8 ਵਜੇ ਮੈਂ ਸੌਂ ਜਾਂਦਾ ਵਾ। ਟਾਈਮ ਆ ਗਿਆ ਸੌਣ ਦਾ। ਲੈਟਸ ਗੋ ਟੂ ਦ ਬੈਡ। ਬਹੁਤ ਹਨੇਰਾ ਹੋ ਗਿਆ, ਸੌਣ ਦਾ ਹੋ ਗਿਆ ਟਾਈਮ। ਓ ਮੋਸਕੀਟੋਸ ਹੈ। ਵੈਨ ਦੇ ਅੰਦਰ ਮੱਛਰ ਕਿੱਥੋਂ ਆ ਗਏ ਯਾਰ। ਮੈਨ ਬਹੁਤ ਵਧੀਆ ਦਿਨ ਰਿਹਾ ਤੇ। ਠੀਕ ਹੈ ਜੀ, ਗੁੱਡ ਨਾਈਟ ਸਾਰਿਆਂ ਨੂੰ। ਬਹੁਤ ਨੀਂਦ ਆਈ ਮੈਨੂੰ।